ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਲੇਟੈਸਟ ਜਿਹੜੀਆਂ ਵੀ ਖਬਰਾਂ ਆਉਂਦੀਆਂ ਨੇ ਪੰਜਾਬ ਸਰਕਾਰ ਦੀਆਂ, ਸਟੇਟ ਗਵਰਨਮੈਂਟ ਦੀਆਂ, ਕੋਈ ਭਰਤੀ ਆਉਂਦੀ ਹੈ, ਕੋਈ ਵੈਕੈਂਸੀ ਆਉਂਦੀ ਹੈ, ਉਹਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਿੰਦੇ ਹਾਂ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋ, ਜਿਹਦੇ ਨਾਲ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਜਿਵੇਂ ਤੁਹਾਨੂੰ ਪਤਾ ਹੀ ਕਿ PTPSB ਕਲਰਕ ਦਾ ਜਿਹੜਾ ਰਿਜ਼ਲਟ ਹੈ ਉਹ ਆ ਚੁੱਕਿਆ ਹੈ। ਤੁਹਾਨੂੰ ਆਪਣੇ ਆਪਣੇ ਜਿਹੜੇ ਨੰਬਰ ਨੇ ਉਹ ਪਤਾ ਲੱਗ ਗਏ ਹੋਣੇ। ਅਤੇ ਇਹ ਵੀ ਪਤਾ ਹੈ ਕਿ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਹੋਇਆ ਸੀਗਾ ਕਿ 40% ਵਾਲਾ ਜਿਹੜਾ ਹੈਗਾ ਉਹ ਪਾਸ ਮੰਨਿਆ ਜਾਵੇਗਾ। ਹੁਣ 40% ਦੀ ਜੇਕਰ ਗੱਲ ਕਰਾਂ, 120 ਨੰਬਰ ਦਾ ਪੇਪਰ ਹੋਇਆ ਸੀਗਾ ਅਤੇ 12 ਚੌਕੇ 48, ਜਿਹੜਾ 48 ਨੰਬਰ ਵਾਲਾ ਜਿਹੜਾ ਹੈਗਾ ਉਹ ਪਾਸ ਮੰਨਿਆ ਜਾਵੇਗਾ। ਪਰ ਗੱਲ ਇੱਥੇ ਇਹ ਆਉਂਦੀ ਹੈ ਕਿ ਟਾਈਪਿੰਗ ਤੋਂ ਬਾਅਦ ਕਿਹੜੇ ਬੱਚੇ ਸਿਲੈਕਟ ਜਿਹੜੇ ਹੈਗੇ ਉਹ ਹੋਣਗੇ, ਕਿਉਂਕਿ ਆਖਰੀ ਗੱਲ ਹੁੰਦੀ ਹੈ ਸਿਲੈਕਸ਼ਨ ਦੀ। ਠੀਕ ਹੈ, ਨੰਬਰ ਤਾਂ ਹੁਣ ਜਿਵੇਂ 48 ਵੀ ਨੇ, ਕਿਸੇ ਦੇ 80 ਨੇ, ਕਿਸੇ ਦੇ 90 ਨੇ, 75 ਨੇ। ਠੀਕ ਹੈ ਜੀ, 48 ਤੋਂ ਲੈ ਕੇ 90, 100 ਦੇ ਵਿੱਚ ਸਾਰਿਆਂ ਦੇ ਜਿਹੜੇ ਹੈਗੇ ਨੇ ਨੰਬਰ ਨੇ। ਪਰ ਗੱਲ ਇਹ ਹੈ ਕਿ ਜਿਹੜਾ ਹੈਗਾ ਲਾਸਟ ਦੇ ਵਿੱਚ ਕਿਹੜਾ ਕੈਂਡੀਡੇਟ ਜਿਹੜਾ ਸਿਲੈਕਟਡ ਆ ਉਹ ਮੰਨਿਆ ਜਾਵੇਗਾ। ਹੁਣ ਕੈਟੇਗਰੀ ਵਾਈਜ਼ ਵੀ ਆਪਾਂ ਗੱਲ ਕਰ ਸਕਦੇ ਹਾਂ ਕਿ ਜਿਹੜੇ SC ਕੈਟੇਗਰੀ ਦੇ ਨੇ ਜਾਂ ਫਿਰ MB RO ਕੈਟੇਗਰੀ ਦੇ ਨੇ, ਉਹ ਤਾਂ ਜਿਹੜੇ ਹੈਗੇ ਨੇ 48 ਤੋਂ ਉੱਪਰ ਵਾਲੇ ਸਾਰੇ ਹੀ ਜਿਹੜੀ ਤਿਆਰੀ ਆਪਣੀ ਟਾਈਪਿੰਗ ਦੀ ਰੱਖਣ। ਮੇਨ ਗੱਲ ਹੁੰਦੀ ਹੈ ਜਨਰਲ ਦੀ, ਕਿਉਂਕਿ ਜਨਰਲ ਦੇ ਵਿੱਚ ਜਿਹੜੀਆਂ ਹੈ ਆਪਾਂ ਨੂੰ ਪਤਾ ਹੀ ਕਿ ਟੋਟਲ ਜਿਹੜੀਆਂ 2500 ਦੇ ਨੇੜੇ ਤੇੜੇ ਸੀਟਾਂ ਸੀਗੀਆਂ, ਅਤੇ ਸਾਰਾ ਕੁਝ ਕੱਟ ਪਟਾ ਕੇ ਜਿਹੜਾ ਹੈਗਾ ਜਨਰਲ ਮੇਲ ਕੈਂਡੀਡੇਟ ਨੂੰ ਜਿਹੜੀਆਂ 400 ਸੀਟਾਂ ਜਿਹੜੀਆਂ ਹੈਗੀਆਂ ਨੇ ਉਹ ਆਉਣਗੀਆਂ। ਅਤੇ ਉਹਦੇ ਵਿੱਚ ਹੁਣ ਕਿੰਨੇ ਨੰਬਰ ਜਿਹੜੇ ਹੈਗੇ ਨੇ ਹੁਣ ਤੁਹਾਡੇ ਹੋਣੇ ਚਾਹੀਦੇ ਨੇ। ਦੂਜੀ ਗੱਲ ਇਹ ਵੀ ਹੈ ਕਿ ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਬਹੁਤ ਸਮਾਂ ਮਿਲ ਗਿਆ ਹੈ ਤਿਆਰੀ ਕਰਨ ਦਾ ਟਾਈਪਿੰਗ ਦੀ। ਜੇਕਰ ਇਹਦਾ ਐਗਜ਼ਾਮ ਦੀ ਨਾਲ ਹੋ ਜਾਂਦਾ, ਜਦੋਂ ਵੀ ਆਪਣਾ ਪੇਪਰ ਹੋਇਆ ਸੀਗਾ ਉਦੋਂ ਜਦੋਂ ਰਿਜ਼ਲਟ ਆਇਆ ਸੀ ਨਾਲ ਦੀ ਨਾਲ ਜੇਕਰ ਆਪਣਾ ਐਗਜ਼ਾਮ ਲੈ ਲਿਆ ਜਾਂਦਾ ਤਾਂ ਉਦੋਂ ਜਿਹੜੀ ਕੱਟ ਆਫ ਹੈ ਬਹੁਤ ਘੱਟ ਜਾਣੀ ਸੀਗੀ। ਨਾਲ ਦੀ ਨਾਲ ਐਗਜ਼ਾਮ ਕੰਡਕਟ ਕਰਦੇ ਤਾਂ ਕੱਟ ਆਫ ਘੱਟ ਜਾਣੀ ਸੀਗੀ। ਪਰ ਹੁਣ ਕੀ ਹੋਇਆ, ਬੱਚਿਆਂ ਨੂੰ ਬਹੁਤ ਸਮਾਂ ਜਿਹੜਾ ਹੈਗਾ ਉਹ ਮਿਲ ਗਿਆ ਐਗਜ਼ਾਮ ਦੀ ਤਿਆਰੀ ਕਰਨ ਦਾ। ਜਿਹੜੇ ਬੱਚੇ ਹੁਸ਼ਿਆਰ ਨੇ, ਜਿਨ੍ਹਾਂ ਦੇ ਨੰਬਰ ਜ਼ਿਆਦਾ ਨੇ, 80 ਨੇ ਨੰਬਰ, ਉਹ ਆਪਣੀ ਤਿਆਰੀ ਜਿਹੜੀ ਹੈਗੀ ਆ ਫੁੱਲ ਉਹਨਾਂ ਨੇ ਕਰ ਲਈ ਹੋਣੀ ਹੈ। ਅਤੇ ਟਾਈਪਿੰਗ ਦੇ ਲਈ ਸਮਾਂ ਤਾਂ ਮਿਲਿਆ ਹੀ ਹੈ। ਅਤੇ ਬਾਕੀ ਹੁਣ ਜਿਨ੍ਹਾਂ ਦੇ ਘੱਟ ਨੰਬਰ ਨੇ ਉਹਨਾਂ ਨੂੰ ਜਿਹੜੀ ਉਮੀਦ ਥੋੜ੍ਹੀ ਜਿਹੀ ਉਹ ਘੱਟ ਆਉਣੀ। ਤਾਂ ਜਿਨ੍ਹਾਂ ਦੇ 65+ ਨੇ, ਜਨਰਲ ਕੈਟੇਗਰੀ ਜੇਕਰ ਗੱਲ ਕਰਾਂ 65+ ਨੇ, ਉਹਨਾਂ ਦੇ ਜਿਹੜੇ ਹੈਗੇ ਨੇ ਆਉਣ ਦੇ ਚਾਂਸਿਸ ਜ਼ਿਆਦਾ ਹੋ ਜਾਂਦੇ ਨੇ ਐਜ਼ ਕੰਪੇਅਰ ਟੂ ਜੇਕਰ ਮੈਂ ਗੱਲ ਕਰਾਂ ਬਾਕੀ ਕੈਟੇਗਰੀ ਵਾਸਤੇ। ਹੁਣ ਦੇਖੋ SC ਹੋ ਗਿਆ, OBC ਹੋ ਗਿਆ, R&O ਹੋ ਗਿਆ। ਠੀਕ ਹੈ ਜੀ, EWS ਵਾਲੇ ਗੱਲ ਕਰੀਏ ਤਾਂ ਉਹ ਵੀ ਜਿਹੜੇ ਹੈਗੇ ਨੇ 65 ਦੇ ਨੇੜੇ ਤੇੜੇ ਜੇਕਰ ਉਹਨਾਂ ਦੇ ਨੰਬਰ ਨੇ ਤਾਂ ਉਹਨਾਂ ਦੇ ਚਾਂਸਿਸ ਨੇ। ਠੀਕ ਹੈ ਜੀ, ਫਾਈਨਲ ਮੈਰਿਟ ਲਿਸਟ ਦੇ ਵਿੱਚ ਆਉਣਗੇ। ਹੁਣ ਬਾਕੀ ਸਾਰੀ ਗੱਲ ਜਿਹੜੀ ਹੈਗੀ ਹੈ ਟਾਈਪਿੰਗ ਦੀ ਰਹਿ ਜਾਂਦੀ ਕਿ ਟਾਈਪਿੰਗ ਦੇ ਵਿੱਚ ਜਿਹੜਾ ਕੈਂਡੀਡੇਟ ਆ ਉਹ ਕੀ ਉੱਥੇ ਆ ਕੇ ਕੀ ਕਰਕੇ ਆਉਂਦਾ ਉੱਥੇ ਟਾਈਪਿੰਗ ਦੇ ਵਿੱਚ ਜਿਹੜਾ ਹੈਗਾ ਉਹ ਸਹੀ ਨਾਲ ਕਰਕੇ। ਠੀਕ ਹੈ ਜੀ, ਪਾਸ ਹੁੰਦਾ ਹੈ ਜਾਂ ਫਿਰ ਨਹੀਂ ਹੁੰਦਾ ਹੈ। ਟਾਈਪਿੰਗ ਦੀ ਮੇਨ ਗੱਲ ਰਹਿ ਗਈ ਹੁਣ। ਬਾਕੀ ਨੰਬਰ ਤਾਂ ਜਿਹੜੇ ਹੈਗੇ ਸੀ ਚਲੋ ਆ ਗਏ ਤੁਹਾਡੇ। ਹੁਣ ਟਾਈਪਿੰਗ ਦੀ ਜਿਹੜੀ ਹੈਗੀ ਤਿਆਰੀ ਉਹ ਆਪਣੀ ਜਿਹੜੀ ਤੁਸੀਂ ਖਿੱਚ ਕੇ ਰੱਖੋ। ਠੀਕ ਹੈ ਜੀ, ਜੇ ਇਹ ਇਸ ਵਾਰ PTPSB ਕਲਰਕ ਦੇ ਵਿੱਚ ਜੇਕਰ ਤੁਸੀਂ ਲੱਗਣਾ ਹੈ। ਬਾਕੀ ਇਹਦੇ ਰਿਲੇਟਡ ਕੋਈ ਵੀ ਜਾਣਕਾਰੀ ਹੋਵੇ, ਜੇ ਤੁਸੀਂ ਲੈਣਾ ਚਾਹੁੰਦੇ ਹੋ, ਕੁਛ ਨਾ ਪਤਾ ਲੱਗਿਆ ਹੋਵੇ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦੇ ਹੋ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ। ਥੈਂਕ ਯੂ।